प्यार दर्शकों, जिवें कि आप सारे जानते हैं, अज अंतरराष्ट्री पद्धर से माँ दिवस मनाया जा रहा। माँ एक अजिहा पात्र आ जिहड़ा सारे परिवार की सेवा करता और उहदे मन में कोई लालच नहीं। वो आप भावें भुखा रह लवे पर सारे परिवार का ढिड भरना अपना फर्ज समझती है माँ, और कदे भी छुट्टी नहीं मंग करती। अज माँ दिवस में समर्पित प्रोग्राम लैके तुहाडी सेवा च हाजिर हाँ। मेरे नाल साथ दे रहे ने मैडम प्रिंसिपल निर्मल सतपाल जी। प्रोग्राम शुरू करने तो पहला आओ फतेह दी सांझ पाईए। वाहिगुरु जी का खालसा, वाहिगुरु जी की फतेह। मैडम जी, तुहाडा बहुत बहुत स्वागत है कि तुसी साडे दर्शकों नूं परिवार विच समाज विच जिवें कि गुरु नानक साहब ने इसतरी जाति नूं सो क्यों मंदा आखी है जित जमे राजान, जां होर जिहड़े पीर पैगंबर होए ने उन्हां वी मां नूं संसार का सब तो वड्डा जिहड़ा अहुदा दिता, जिवें कि औरंगजेब बादशाह भावें कि वह करप्ट मन्निया जांदा सी, उन्हें भी कहा कि जिहड़ी मां बिना घर कब्रस्तान वांग है। और अकबर बादशाह ने कहा कि जदों उहदी मां की मौत हो गई, उन्हें कहा कि अज मैनू अक्कू कह के बुलाने वाला कोई नहीं है ना। इस तरह के होर भी जिन्हें शायर होए ने उन्होंने भी माँ की महत्ता बहुत बड़े और अहम तरीक़े नाल पेश किया। जिवें कि प्रोफेसर मोहन सिंह ने कहा कि माँ जिहा कड़छावां बूटा मैनू जग में नज़र ना आए, जिस तों लैके छां उधारी रब ने स्वर्ग बनाए, बाकी कुल दुनिया के बूटे जड़ सुक्या मर जाते, ऐ परे बूटा फुल सुक्या मर जाए। और इस तरह ये सारा जिहड़ा है माँ का जिहड़ा रोल आ उन्होंने वक् वक् तरीक़े नाल पेश किया। तुसीं अज दे जिहड़ा सी माँ दिवस मनाया जा रहा उहदे बारे साडे दर्शकां नूं किस तरह जानकारी दिओ? देखो परमजीत जी, माँ उहदे तुलना असीं किसी दे नाल भी नहीं कर सकते, अतुलनीय है। बिल्कुल, कहिंदे रब ने जदों दुनिया बनाई सी ते उहने कहा कि मैं हर जगह दे उत्ते हमेशा दे वास्ते किसी नूं दिखाई नहीं दे सकदा, ते मैं अपना जिहड़ा एक रूप है वह माँ दे रूप दे विच दुनिया दे विच भेज दित्ता। जेकर रब तो बाद कोई दूसरा नाम है वह माँ है। माँ ना दुनिया च हुंदी ते शायद दुनिया दी सिरजना ही ना हुंदी। माँ दे वादे विच यह कहा जाता है कि कहिंदे किसी ने कहा भी सिर्फ एक लफज़ दे विच इस दुनिया की व्याख्या करनी है कि दुनिया की है, तो अगो जवाब आया सी माँ। बिल्कुल ठीक है जी। तो ये जिहड़ा अज ये दिवस मनाउण दी माँ दिवस मनाउण दी लोड़ क्यों पई? लोड़ हमेशा तो रही है, पर यही ना होवे किते कि असी बस वो दिवस मना के ही चुप करके बैठ जाइए। मेरा ख्याल जिहड़ी माँ है वो एक घर दे विच ही नहीं, समाज दे विच पूरे समाज नूं अगे तोरदिआं होइआं अपने बच्चिआं वास्ते ही नहीं सगों बाकियां दे वास्ते भी एक चानण मुनारे दा कम करदी है। कदी नहीं थकती माँ, जिन्नियां भी मुसीबतां आ जाण खिड़े मत्थे सहार लैंदी है, पर देखण वाला कदी महसूस नहीं कर सकता कि माँ दुखी भी होएगी। किन्नी दुखी भी क्यों ना होवे पर उहदे चेहरे दे उत्ते खेड़ा रहिंदा, उह खेड़ा क्यों रहिंदा तां कि उस दे बच्चे खुश रहिण। कुरबानी देना जाणदी है, मंगदी कुछ नहीं माँ। इस करके असीं कहिंदे जिहड़ी माँ है वह एक वडमुला तोहफा जिहड़ा दुनिया दे विच बच्चिआं नूं मिलिआ होइआ, ते जिहड़े बच्चे आ उह उस तोहफे दी किन्नी क कदर करदे आ। देखो माँ की जिहड़ी अहमियत आ केवल उही बच्चे जानदे ने जिन्हां दी माँ दुनिया तों तुर गई हो, जिन्हां दी माँ इस संसार तों तुर गई आ, और जिन्हां नूं माँ दीआं लोरियां माँ दीआं झिड़कां ते माँ दा प्यार गोदी दा नेक नहीं मिलिया, माँ की अहमियत केवल उही दस सकदे ने। इत्थे मैं तुहाडे नाल एक घटना सांझी करनी चाहुंदा सच्ची कि एक मेरे दोस्त ने वह बहुत वड्डे अफसर ने, एक दिन असीं बैठे तो उन्होंने अपनी घटना सुनाई कि मेरे माता जी नूं पूरे हुए 6 महीने होए ने अजे, तो कहिंदे एक दिन मैं लेट हो गया। लेट होया तो उन्होंने रात को सारा परिवार एसी वाले कमरे में वड़ के सौं गया, तो मैं जदों आया रात को लेट आवर्स अपने ड्यूटी तो, काफ़ी देर दरवाज़ा खड़का रहा, गेट खड़का रहा, तो किसी ने दरवाज़ा नहीं खोलिया। तो अद्धे पौने घंटे बाद जदों बड़ी मुश्किल ना दरवाज़ा खोलिया, तो कहिंदे मेरी धर्मपत्नी जदों बाहर आई तो मैं उन्होंने देख के उच्ची उच्ची रोन लग गया।
ਕਹਿੰਦੇ ਉਹ ਮੇਰੇ ਕੋਲੋਂ ਮਾਫ਼ੀ ਮੰਗਣ ਵੀ ਅਸੀਂ ਅੰਦਰ ਵੜ ਕੇ ਸੌਂ ਗਏ, ਪਤਾ ਨਹੀਂ ਲੱਗਿਆ। ਕਹਿੰਦੇ ਵੀ ਨਹੀਂ, ਮੈਂ ਇਸ ਕਰਕੇ ਨਹੀਂ ਰੋ ਰਿਹਾ ਕਿ ਤੁਸੀਂ ਦਰਵਾਜ਼ਾ ਨਹੀਂ ਖੋਲ੍ਹਿਆ, ਮੈਂ ਅੱਜ ਇਸ ਕਰਕੇ ਰੋ ਰਿਹਾ ਕਿ ਜੇ ਅੱਜ ਮੇਰੀ ਮਾਂ ਜਿਉਂਦੀ ਹੁੰਦੀ ਤਾਂ ਮੈਨੂੰ ਉਡੀਕ ਨਹੀਂ ਸੀ ਕਰਨੀ ਪੈਣੀ, ਕਿਉਂਕਿ ਜਦ ਤੱਕ ਮੈਂ ਕਮਰੇ ਘਰ ਦੇ ਅੰਦਰ ਨਹੀਂ ਸੀ ਆ ਜਾਂਦਾ ਅਤੇ ਮੇਰੀ ਮਾਂ ਸੌਂਦੀ ਨਹੀਂ ਸੀ। ਅਤੇ ਇਹ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜਿਹੜੀ ਮਾਂ ਉਹ ਸਮਾਜ ਦਾ ਧੁਰਾ ਵਾ, ਸਮਾਜ ਦਾ ਧੁਰਾ, ਔਰ ਜਿਹੜੀ ਇੱਕ ਚੰਗੀ ਮਾਂ ਉਹ ਚੰਗੇ ਸਮਾਜ ਦੀ ਸਿਰਜਣਾ ਕਰ ਸਕਦੀ ਹੈ। ਔਰ ਅਸੀਂ ਦੇਖਦੇ ਹਾਂ ਕਿ ਅੱਜ ਜਿਹੜੀ ਅਸੀਂ ਇਹ ਦਿਵਸ ਮਨਾ ਰਹੇ ਹਾਂ, ਭਾਵੇਂ ਕਿ ਇੱਕ ਬਾਦਸ਼ਾਹ ਨੇ ਇਹ ਆਪਣੀ ਮਾਂ ਨੂੰ ਸਮਰਪਿਤ ਇਹ ਦਿਨ ਮਨਾ ਕੀਤਾ ਸੀ ਕਿ ਮੈਂ ਆਪਣੀ ਮਾਂ ਦੇ ਰਾਹੀਂ ਸੰਸਾਰ ਦੀਆਂ ਸਾਰੀਆਂ ਮਾਵਾਂ ਨੂੰ ਇਹ ਦਿਨ ਸਮਰਪਿਤ ਕਰ ਰਿਹਾ ਕਿ ਉਹਨਾਂ ਦਾ ਵੀ ਇੱਕ ਦਿਨ ਹੋਵੇ, ਉਹਨਾਂ ਦੀ ਵੀ ਇਸ ਦਿਨ ਬਾਦਸ਼ਾਹਤ ਹੋਵੇ, ਇਸ ਕਰਕੇ ਅਸੀਂ ਦਿਨ ਮਨਾ ਰਹੇ ਹਾਂ। ਪਰ ਆਪਾਂ ਜਿਵੇਂ ਕਿ ਹੁਣ ਦੇਖਦੇ ਹਾਂ ਸਮਾਜ ਵਿੱਚ ਬਹੁਤ ਵੱਡੀਆਂ ਗਿਰਾਵਟਾਂ ਆ ਰਹੀਆਂ ਨੇ, ਸੰਚਾਰ ਸਾਧਨਾਂ ਦੇ ਆਉਣ ਨਾਲ, ਇੰਟਰਨੈੱਟ ਦੇ ਆਉਣ ਨਾਲ ਅਸੀਂ ਸਾਡਾ ਜਿਹੜਾ ਸੰਸਾਰ ਆ ਉਹ ਪਹਿਲਾਂ ਸਮਾਜ ਤੋਂ ਪਰਿਵਾਰ 'ਚ ਸਿਮਟ ਗਿਆ, ਪਰਿਵਾਰ ਤੋਂ ਬੈੱਡਰੂਮ ਤੱਕ ਸੀਮਤ ਹੋ ਗਏ ਸੀ। ਅਸੀਂ ਆਪੋ ਆਪਣੇ ਬੈੱਡਰੂਮ 'ਚ ਬੈਠ ਕੇ ਖਾਣਾ ਖਾਂਦੇ ਹਾਂ, ਆਪੋ ਆਪਣੇ ਬੈੱਡਰੂਮ 'ਚ ਬੈਠ ਕੇ ਇੰਟਰਨੈੱਟ 'ਤੇ ਟੀ ਵੀ ਸਾਰਾ ਕੁਝ ਅਸੀਂ ਇੰਜੋਏ ਕਰਦੇ ਹਾਂ। ਔਰ ਜਿਹੜੀ ਮਾਂ ਬਿਲਕੁਲ ਨਿਰਛਲ, ਨਿਸ਼ਕਪਟ, ਨਿਸਵਾਰਥ ਹੋ ਕੇ ਪਰਿਵਾਰ ਦੀ ਸੇਵਾ ਕਰਦੀ ਆ, ਉਹ ਅਣਗੌਲਿਆ ਰਹੇਗੀ, ਹੈ ਨਾ। ਬੱਚਿਆਂ ਕੋਲ ਮਾਂ ਜਿਹੜਾ ਟਾਈਮ ਨਹੀਂ ਹੈ, ਅਤੇ ਇਹ ਬੱਚਿਆਂ ਨੂੰ ਮਾਂ ਦੇ ਨਾਲ ਕਿਸ ਤਰ੍ਹਾਂ ਜੋੜਿਆ ਜਾਵੇ? ਦੇਖੋ, ਮੇਰੇ ਮੰਮੀ ਮੇਰੇ ਬੀਜੀ ਇਹ ਕਿਹਾ ਕਰਦੇ ਸੀ, ਕਹਿੰਦੇ ਜਦੋਂ ਉਹਨਾਂ ਦੇ ਮਦਰ ਬਹੁਤ ਬਿਮਾਰ ਸੀਗੇ, ਨਾਨੀ ਜੀ ਸਾਡੇ, ਅਤੇ ਕਹਿੰਦੇ ਉਹਨਾਂ ਨੇ ਮੇਰੇ ਪਾਪਾ ਜੀ ਨੂੰ ਅਤੇ ਬੀਜੀ ਨੂੰ ਬੁਲਾ ਕੇ ਆਪਣੇ ਕੋਲ ਕਿਹਾ ਕਿ ਪੁੱਤ, ਅੱਜ ਤੋਂ ਬਾਅਦ ਇੱਕ ਗੱਲ ਯਾਦ ਰੱਖੀ, ਮਾਵਾਂ ਨਾਲ ਮਾਪੇ ਹੁੰਦੇ ਆ ਅਤੇ ਸੱਸਾਂ ਨਾਲ ਸਹੁਰੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਆਪਣਾ ਆਖਰੀ ਟਾਈਮ ਦਿਖ ਰਿਹਾ ਸੀ। ਅਤੇ ਅੱਜ ਤੋਂ ਬਾਅਦ ਜੇਕਰ ਤੁਹਾਨੂੰ ਇੱਥੇ ਕਿਸੇ ਨੇ ਨਾ ਨਾ ਪੁੱਛਿਆ ਆਇਆਂ ਨੂੰ ਤਾਂ ਗਿਲਾ ਨਾ ਕਰਿਓ। ਮਤਲਬ ਉਸ ਦਾ ਇਹੀ ਹੈ ਕਿ ਜਿਹੜੀ ਮਾਂ ਆ, ਮਾਂ ਤੋਂ ਬਿਨਾਂ ਇੱਕ ਘਰ ਅਧੂਰਾ ਹੋ ਜਾਂਦਾ, ਸੁੰਨਾ ਹੋ ਜਾਂਦਾ। ਅਤੇ ਜਿੱਥੇ ਭੈਣਾਂ ਭਰਾਵਾਂ ਦੀਆਂ ਸਾਂਝਾਂ ਹੁੰਦੀਆਂ, ਜਦੋਂ ਮਾਂ ਤੁਰ ਜਾਂਦੀ ਹੈ ਨਾ, ਉਹ ਸਾਂਝਾ ਇੱਕ ਸ਼ਰੀਕੇ ਵਿੱਚ ਬਦਲ ਜਾਂਦੀ ਆ, ਕੋਈ ਖਿੱਚ ਨਹੀਂ ਕਰਦਾ। ਪੁਰਾਣੇ ਆਪਣੇ ਜਿਵੇਂ ਲੋਕ ਗੀਤ ਹੈ ਜਿਹਦੇ 'ਚ ਆਪਾਂ ਸੁਹਾਗ ਵੀ ਬੋਲਦੇ ਹਾਂ, ਉਹਦੇ ਵਿੱਚ ਵੀ ਇਹੀ ਗੱਲ ਆਉਂਦੀ ਹੈ ਅਤੇ ਧੀਆਂ ਵਿਸਰੀਆਂ, ਮਾਵਾਂ ਵਿਸਰੀਆਂ, ਧੀਆਂ ਕਿਉਂ ਵਿਛੜੀਆਂ, ਕਣਕਾਂ ਨਿਸਰੀਆਂ, ਧੀਆਂ ਕਿਉਂ ਵਿਸਰੀਆਂ ਮਾਂ। ਠੀਕ ਹੈ, ਉਹਦੇ ਵਿੱਚ ਵੀ ਇੱਕ ਧੀ ਭਾਵੇਂ ਦੂਜੇ ਘਰ ਦੇ ਵਿੱਚ ਵੀ ਚਲੇ ਜਾਂਦੀ ਹੈ, ਪਰ ਮਾਂ ਦੇ ਦਿੱਤੇ ਹੋਏ ਸੰਸਕਾਰ ਉਹ ਆਪਣੇ ਨਾਲ ਲੈ ਕੇ ਜਾਂਦੀ ਹੈ, ਅਤੇ ਜਿਸ ਵੇਲੇ ਦੂਜੇ ਘਰ 'ਚ ਵੀ ਵਿਚਰਦੀ ਹੈ ਅਤੇ ਇੱਕ ਮਾਂ ਆਪ ਬਣਦੀ ਹੈ ਜਦੋਂ, ਫਿਰ ਉਹਨੂੰ ਸਮਝ ਆਉਂਦੀ ਹੈ ਕਿ ਇੱਕ ਮਾਂ ਦੀਆਂ ਜ਼ਿੰਮੇਵਾਰੀਆਂ ਕੀ ਹੁੰਦੀਆਂ। ਬਿਲਕੁਲ ਜੀ, ਬਿਲਕੁਲ, ਕਿਉਂਕਿ ਮਾਂ ਬਣਨ ਦਾ ਜਿਹੜਾ ਸੁੱਖ ਦਾ ਅਹਿਸਾਸ ਆ, ਉਹ ਕਿਸੇ ਸ਼ਾਇਰ ਨੇ ਕਿਹਾ ਕਿ ਮਾਂ ਔਰਤਾਂ ਭਾਵੇਂ ਹੋਵਣ ਪਰੀਆਂ, ਨਾਲ ਸੋਨੇ ਦੇ ਹੋਵਣ ਜੜੀਆਂ, ਗਲ ਵਿੱਚ ਹਾਰ ਸ਼ਿੰਗਾਰ ਵੀ ਹੋਵੇ, ਪਰ ਉਹ ਸਭ ਕੁਝ ਬੇਕਾਰ ਆ ਜਦ ਤੱਕ ਗਲ ਲਾਲਾਂ ਦਾ ਹਾਰ ਨਾ ਹੋਵੇ, ਗੋਦੀ ਵਿੱਚ ਉਹਦੇ ਲਾਲ ਨਾ ਖੇਡਦਾ ਹੋਵੇ। ਜਦ ਤੱਕ ਉਹ ਮਾਂ ਨਹੀਂ ਬਣਦੀ, ਉਦੋਂ ਤੱਕ ਉਹ ਔਰਤ ਜਿਹੜੀ ਆ ਸੰਪੂਰਨ ਨਹੀਂ ਹੁੰਦੀ। ਔਰ ਭਾਵੇਂ ਜਿਹੜੀ ਤੁਸੀਂ ਪੇਕਿਆਂ ਦੀ ਗੱਲ ਕਰਦੇ ਹੋ ਕਿ ਬਿੰਦਰਖੀਏ ਨੇ ਵੀ ਗੀਤ ਗਾਇਆ ਸੀ ਕਿ ਮਾਂ ਮੈਂ ਮੁੜਦੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ, ਹੈ ਨਾ। ਸਾਡੇ ਇੱਕ ਹੋਰ ਗਾਇਕ ਨੇ ਗੀਤ ਗਾਇਆ ਸੀ ਕਿ ਮੇਰਾ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਇੱਜ਼ਤ ਕਰਦਾ। ਭਾਵੇਂ ਇਹ ਗੱਲ ਬਿਲਕੁਲ ਦਰੁਸਤ ਆ ਕਿ ਭਾਵੇਂ ਅਸੀਂ 5-star ਹੋਟਲ 'ਚ ਬੈਠ ਕੇ ਖਾਣਾ ਖਾਈਏ, ਪਰ ਜੋ ਰੋਟੀ ਦੀ ਮਹਿਕ ਮਾਂ ਦੇ ਹੱਥਾਂ ਦੀ ਰੋਟੀ ਵਿੱਚ ਹੈਗੀ ਆ, ਉਹ ਕਿਤੇ ਹੋਰ ਨਹੀਂ ਮਿਲ ਸਕਦੀ ਸੰਸਾਰ ਦੇ ਵਿੱਚ। ਪਰਮਜੀਤ ਜੀ, ਹੁਣ ਜੋ ਕੰਮ ਕਾਰ ਚੱਲ ਰਹੇ ਆ, ਸਾਡੇ ਬੱਚੇ ਜਿਹੜੇ ਆ ਜਦੋਂ ਪੜ੍ਹਾਈ ਦੇ ਮਾਮਲੇ ਦੇ ਵਿੱਚ ਸਾਡੇ ਤੋਂ ਦੂਰ ਰਹਿੰਦੇ ਆ, ਹੋਸਟਲ 'ਚ ਜਾ ਕੇ ਪੜ੍ਹਦੇ ਆ, ਅਤੇ ਉੱਥੋਂ ਉਹਨਾਂ ਦੀ ਇੱਕੋ ਗੱਲ ਹੁੰਦੀ ਆ ਕਿ ਮੈਨੂੰ ਘਰ ਦੀ ਰੋਟੀ ਨਹੀਂ ਮਿਲਦੀ, ਵੀ ਮੰਮਾ ਹੋਸਟਲ ਦੇ ਵਿੱਚ ਬੜਾ ਕੁਛ ਹੈਗਾ। ਠੀਕ ਹੈ, ਮੇਰੀ ਬੱਚੀ ਅੱਜ ਹੀ ਵਾਪਸ ਗਈ ਆ, ਅਹਿਮਦਾਬਾਦ ਤੋਂ ਆਈ ਹੋਈ ਸੀ, ਉਹਨੇ ਆਉਂਦਿਆਂ ਇਹ ਗੱਲ ਕਹੀ ਕਿ ਮੰਮਾ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਘਰ ਦੀ ਮਹਿਕ ਚਾਹੀਦੀ ਹੈ, ਮੈਨੂੰ ਇਹੋ ਜਿਹਾ ਖਾਣਾ ਬਣਾ ਕੇ ਖਿਲਾਓ। ਇਹ ਮਾਂ ਹੁੰਦੀ ਹੈ, ਅਤੇ ਜਿਹੜੀ ਕੁਛ ਨਹੀਂ ਸੋਚਦੀ, ਬੱਚੇ ਦੇ ਬਾਹਰੋਂ ਆਉਣ ਤੋਂ ਪਹਿਲਾਂ ਹੀ ਉਹਦੇ ਵਾਸਤੇ ਹਰ ਤਿਆਰੀ ਕਰਕੇ ਰੱਖਦੀ ਹੈ, ਕਿਉਂਕਿ ਮਾਂ ਆ, ਉਹਨੂੰ ਪਤਾ ਮੇਰਾ ਜਿਗਰ ਦਾ ਟੋਟਾ ਆ ਰਿਹਾ ਅਤੇ ਥੱਕਦੀ ਨਹੀਂ, ਉਹਨੂੰ ਤਾਂ ਚਾਹ ਚੜ੍ਹ ਜਾਂਦਾ। ਕਈ ਵਾਰੀ ਆਪਾਂ ਕੀ ਸੋਚਦੇ ਹਾਂ, ਘਰ ਦੇ ਵਿੱਚ ਖਾਣਾ ਅਸੀਂ ਬਣਾਇਆ ਹੋਇਆ ਅਤੇ ਖਾਣਾ ਜੇ ਮੁੱਕ ਜਾਏ ਨਾ, ਤਾਂ ਇੱਕ ਮਾਂ ਹੀ ਹੁੰਦੀ ਹੈ ਜਿਹਨੂੰ ਸਕੂਨ ਹੁੰਦਾ ਕਿ ਮੇਰੇ ਵਾਸਤੇ ਨਹੀਂ ਬਚਿਆ, ਕੋਈ ਗੱਲ ਨਹੀਂ, ਕਿਉਂਕਿ ਉਸਨੂੰ ਇਹ ਹੁੰਦਾ ਕਿ ਮੇਰਾ ਖਾਣਾ ਬਣਾਇਆ ਹੋਇਆ ਮੇਰੇ ਬੱਚਿਆਂ ਨੂੰ ਇੰਨਾ ਸਵਾਦ ਲੱਗਿਆ, ਮਾਂ ਤਾਂ ਵੀ ਰੱਜ ਗਈ। ਬਿਲਕੁਲ, ਇਹ ਇੱਕ ਮਾਂ ਹੁੰਦੀ ਹੈ। ਮਾਂ ਦਾ ਰਿਸ਼ਤਾ ਇਹੋ ਜਿਹਾ ਨਾ, ਜਿਹੜਾ ਕੁਰਬਾਨੀ ਦੇਣੀ ਹੀ ਜਾਣਦਾ, ਬਦਲੇ 'ਚ ਕਦੇ ਕੁਛ ਨਹੀਂ ਮੰਗਦਾ। ਕਹਿੰਦੇ ਜਿਹੜੇ ਪੁੱਤ ਕਪੁੱਤ ਹੋ ਜਾਂਦੇ ਆ, ਮਾਵਾਂ ਕੋ ਮਾਵਾਂ ਨਹੀਂ ਹੁੰਦੀਆਂ।
ਅਸਲੀਅਤ ਆ ਇਹ, ਕਿੰਨੇ ਦੁੱਖ ਦਰਦ ਹੋਣ ਉਹਦੇ ਕੋਲੇ, ਪਰ ਸੀ ਨਹੀਂ ਕਰਦੀ ਮਾਂ। ਪਤਾ ਨਹੀਂ ਰੱਬ ਨੇ ਮਾਂ ਨੂੰ ਇੰਨਾ ਸਬਰ ਕਿਵੇਂ ਦਿੱਤਾ, ਕਿਉਂ ਦਿੱਤਾ, ਸ਼ਾਇਦ ਜੇ ਨਾ ਦਿੱਤਾ ਹੁੰਦਾ ਤਾਂ ਦੁਨੀਆ ਚੱਲਦੀ ਵੀ ਨਾ। ਬਿਲਕੁਲ ਜੀ, ਇੱਕ ਸ਼ਾਇਰ ਨੇ ਲਿਖਿਆ ਕਿ ਮਾਵਾਂ ਤਾਂ ਬਸ ਮਾਵਾਂ ਹੁੰਦੀਆਂ, ਸੁੱਖਾਂ ਦਾ ਪਰਛਾਵਾਂ ਹੁੰਦੀਆਂ। ਮਾਵਾਂ ਤਾਂ ਬਸ ਮਾਵਾਂ ਹੁੰਦੀਆਂ, ਸੁੱਖਾਂ ਦਾ ਪਰਛਾਵਾਂ ਹੁੰਦੀਆਂ, ਪੁੱਤਰ ਸਮਝਣ ਮਹਿਲ ਬਨਾਰਾ, ਧੀਆਂ ਲਈ ਸਰਾਵਾਂ ਹੁੰਦੀਆਂ। ਪੁੱਤ ਕਪੁੱਤ ਹੋ ਜਾਣ ਭਾਵੇਂ, ਪਰ ਮਾਵਾਂ ਕੋਲ ਦੁਆਵਾਂ ਹੁੰਦੀਆਂ। ਮਾਂ ਤਾਂ ਸਦਾ ਹੀ ਜਿਹੜੀ ਆ ਉਹ ਦੁਆਵਾਂ ਦਾ ਹੀ ਖਜ਼ਾਨਾ ਲੈ ਕੇ ਬੈਠੀ ਆਪਣੇ ਪੁੱਤਰਾਂ ਵਾਸਤੇ। ਅਤੇ ਕੀ ਜਿਹੜਾ ਅੱਜ ਦਾ ਅਜੋਕਾ ਪੁੱਤਰ ਆ ਉਹ ਆਪਣੀ ਮਾਂ ਬਾਰੇ ਕੀ ਸੋਚਦਾ? ਇੱਕ ਲੋਕ ਕਥਾ ਬਣੀ ਹੋਈ ਹੈ ਵੀ ਕਿਸੇ ਬੱਚੇ ਨੂੰ ਉਸਦੀ ਮਾਸ਼ੂਕਾ ਨੇ ਕਿਹਾ ਕਿ ਮੈਂ ਤਾਂ ਤੇਰਾ ਪਿਆਰ ਸੱਚਾ ਮੰਨਣਾ ਜੇ ਤੂੰ ਮੈਨੂੰ ਆਪਣੀ ਮਾਂ ਦਾ ਕਾਲਜਾ ਕੱਢ ਕੇ ਲਿਆ ਦੇਵੇ। ਬੱਚਾ ਮਾਂ ਦੇ ਕੋਲ ਆਇਆ, ਮਾਂ ਨੂੰ ਦੱਸਿਆ ਵੀ ਇੱਦਾਂ ਗੱਲ ਹੈ। ਮਾਂ ਨੇ ਉਸੇ ਵੇਲੇ ਆਪਣਾ ਦਿਲ ਕੱਢਿਆ, ਆਪਣੇ ਪੁੱਤ ਨੂੰ ਦੇ ਤਾਂ ਲਿਆ, ਪੁੱਤ ਤੇਰੀ ਖੁਸ਼ੀ ਤੋਂ ਵੱਡੀ ਖੁਸ਼ੀ ਹੋਰ ਕਿਹੜੀ ਹੈ। ਬੱਚਾ ਤੁਰਿਆ ਜਾਂਦਾ, ਉਸ ਦਿਲ ਨੂੰ ਹੱਥ ਦੇ ਵਿੱਚ ਲੈ ਕੇ ਠੋਕਰ ਲੱਗਦੀ ਹੈ, ਡਿੱਗ ਜਾਂਦਾ ਰਸਤੇ 'ਚ, ਤਾਂ ਉਸ ਵੇਲੇ ਉਸ ਟੋਟੇ ਦੇ ਜਿਗਰ ਦੇ ਵਿੱਚੋਂ ਮਤਲਬ ਆਵਾਜ਼ ਆਉਂਦੀ ਹੈ, ਪੁੱਤ ਸੱਟ ਤਾਂ ਨਹੀਂ ਲੱਗੀ? ਇਹ ਮਾਂ ਹੈ, ਬੱਚੇ ਦੀ ਖੁਸ਼ੀ ਲਈ ਆਪਣੀ ਜਾਨ ਵੀ ਦੇ ਸਕਦੀ ਹੈ। ਅਤੇ ਜਿਸ ਵੇਲੇ ਫਿਰ ਬੱਚੇ ਨੂੰ ਦੁੱਖ ਹੁੰਦਾ ਨਾ, ਅਤੇ ਮਾਂ ਭਾਵੇਂ ਮਰੀ ਵੀ ਪਈ ਆ, ਉਸ ਵੇਲੇ ਵੀ ਉਹਦੇ ਦਿਲ 'ਚ ਉਹ ਪੁੱਟਦੀ ਆ, ਹਾਏ ਮੇਰੇ ਪੁੱਤ ਨੂੰ ਕੁਛ ਹੋ ਨਾ ਜਾਵੇ। ਹਾਂ ਬਿਲਕੁਲ ਜੀ, ਇੱਕ ਐਸੇ ਹੀ ਹੋਰ ਮੇਰੇ ਜ਼ਿਹਨ 'ਚ ਗੀਤ ਆ ਰਿਹਾ ਕਿ ਇੱਕ ਪੁੱਤ ਕਹਿੰਦਾ ਕਿ ਜੇ ਹੋਵਾਂ ਜਾਦੂਗਰ ਮੀਏ, ਤਾਰਿਆਂ ਦੇ ਹਾਰ ਪਰੋਵਾਂ, ਸੋਨੇ ਦੀ ਥਾਲੀ ਵਿੱਚ ਰੱਖ ਕੇ ਮਾਂ ਪੈਰ ਤੇਰੇ ਨਿੱਤ ਧੋਵਾਂ, ਹੈ ਨਾ, ਅੱਜ ਜੋ ਵੀ ਹਾਂ ਮੈਂ ਤੇਰੇ ਕਰਕੇ ਹਾਂ, ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ, ਮਾਂ ਅੱਜ ਜੋ ਕੁਝ ਵੀ ਹਾਂ ਮੈਂ ਤੇਰੇ ਕਰਕੇ ਹਾਂ, ਹੈ ਨਾ ਜੀ। ਅਤੇ ਇਹ ਜਿਹੜੀਆਂ ਮਾਵਾਂ ਨੇ ਸੰਸਾਰ ਦੀਆਂ ਸਾਰੀਆਂ ਮਾਵਾਂ ਨੂੰ ਅੱਜ ਦੇ ਦਿਨ ਸਾਡਾ ਸਲਾਮ ਆ। ਅਸੀਂ ਦੁਆ ਕਰਦੇ ਹਾਂ ਕਿ ਮਾਵਾਂ ਜਿਹੜੀਆਂ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਚੰਨ ਸੂਰਜ ਵਰਗੀ ਹੋਵੇ, ਅਤੇ ਕਿਸੇ ਵੀ ਪੁੱਤਰ ਨੂੰ ਜਾਂ ਧੀ ਨੂੰ ਮਾਂ ਦਾ ਬਗੋਚਾ ਨਾ ਮਿਲੇ। ਤੁਸੀਂ ਮੈਨੂੰ ਪਤਾ ਕਿ ਬਹੁਤ ਵਧੀਆ ਲਿਖਦੇ ਹੋ, ਇੱਕ ਕਵਿਤਾ ਸਾਡੇ ਦਰਸ਼ਕਾਂ ਨੂੰ ਮਾਂ ਬਾਰੇ ਜ਼ਰੂਰ ਸੁਣਾਓ। ਅਸੀਂ ਪਰਮਜੀਤ ਜੀ ਮਾਂ ਦੇ ਬਾਰੇ 'ਚ ਬੜਾ ਕੁਛ ਲਿਖਿਆ, ਪਰ ਜਿਹੜੀ ਹੁਣ ਮੈਂ ਅੱਜ ਤੁਹਾਨੂੰ ਇਹਦੇ ਵਿੱਚੋਂ ਕਵਿਤਾ ਸੁਣਾ ਰਹੀ ਹਾਂ, ਉਸ ਦੇ ਵਿੱਚ ਇਹ ਹੈ ਕਿ ਇੱਕ ਮਾਂ ਜਿਹੜੀ ਹੈ ਨਾ ਉਹ ਅਸਲ 'ਚ ਸੋਚਦੀ ਕੀ ਹੈ ਪਰ ਕਦੇ ਕਹਿੰਦੀ ਨਹੀਂ ਮੂੰਹ। ਠੀਕ ਠੀਕ ਹੈ, ਅਤੇ ਜਦੋਂ ਕਹਿੰਦੀ ਨਹੀਂ ਤਾਂ ਫਿਰ ਇੱਕ ਮਾਂ ਦੇ ਦਿਲ 'ਚੋਂ ਹੀ ਜਿਹੜੀ ਹੂਕ ਨਿਕਲਦੀ ਆ ਉਹ ਇੱਦਾਂ ਪੇਸ਼ ਕਰਦੀ ਹੈ, ਕਹਿੰਦੀ ਮਾਂ ਹਾਂ ਮੈਂ, ਆਪਣੇ ਆਪ ਨੂੰ ਕਹਿ ਰਹੀ ਹੈ ਮਾਂ ਹਾਂ ਮੈਂ, ਮੈਨੂੰ ਸਮਝੋ, ਮੇਰੀ ਰੱਗ ਫੜੋ, ਮੇਰੀ ਹੋਂਦ ਪਛਾਣੋ। ਮਾਂ ਹਾਂ ਮੈਂ, ਮੈਨੂੰ ਸਮਝੋ, ਮੇਰੀ ਰੱਗ ਫੜੋ, ਮੇਰੀ ਹੋਂਦ ਪਛਾਣੋ, ਮੈਂ ਰਾਹ ਦਸੇਰਾ ਬਣ ਕੇ ਜ਼ਿੰਦਗੀ ਦੇ ਹਰ ਮੋੜ 'ਤੇ ਮਿਲਾਂਗੀ, ਮੈਂ ਰਾਹ ਦਸੇਰਾ ਬਣ ਕੇ ਜ਼ਿੰਦਗੀ ਦੇ ਹਰ ਮੋੜ 'ਤੇ ਮਿਲਾਂਗੀ, ਮੈਂ ਅਜਿਹੀ ਹਸਤੀ ਹਾਂ ਜੋ ਕਦੇ ਕੁਝ ਨਹੀਂ ਮੰਗਦੀ, ਮੈਂ ਅਜਿਹੀ ਹਸਤੀ ਹਾਂ ਜੋ ਕਦੇ ਕੁਝ ਨਹੀਂ ਮੰਗਦੀ, ਕੁਰਬਾਨੀ ਧਰਮ ਹੈ ਮੇਰਾ, ਅਥਾਹ ਸਮੁੰਦਰ ਹਾਂ ਮੈਂ ਜਿਸ ਦੀ ਥਾਂ ਕਿਸੇ ਨਹੀਂ ਪਾਈ, ਅਥਾਹ ਸਮੁੰਦਰ ਹਾਂ ਮੈਂ ਜਿਸ ਦੀ ਥਾਂ ਕਿਸੇ ਨਹੀਂ ਪਾਈ, ਰੀਝ ਹੈ ਮੇਰੀ ਔਲਾਦ ਨੂੰ ਵੱਧਦੇ ਫੁੱਲਦੇ ਦੇਖਣ ਦੀ, ਰੀਝ ਹੈ ਮੇਰੀ ਔਲਾਦ ਨੂੰ ਵੱਧਦੇ ਫੁੱਲਦੇ ਦੇਖਣ ਦੀ, ਮੈਂ ਆਪਣੀ ਨਹੀਂ ਖੈਰ ਮੰਗਦੀ ਹਾਂ ਕੁੱਖ ਦੇ ਜਾਇਆਂ ਦੀ, ਮੈਂ ਆਪਣੀ ਨਹੀਂ ਖੈਰ ਮੰਗਦੀ ਹਾਂ ਆਪਣੇ ਕੁੱਖ ਦੇ ਜਾਇਆਂ ਦੀ, ਮੈਂ ਤਾਂ ਜਿਉਂਦੀ ਹਾਂ ਆਪਣੇ ਹੱਥੀਂ ਲਾਇਆਂ ਬੂਟਿਆਂ ਨੂੰ ਸਿੰਜਣ ਲਈ, ਮੈਂ ਤਾਂ ਜਿਉਂਦੀ ਹਾਂ ਆਪਣੇ ਹੱਥੀਂ ਲਾਇਆਂ ਬੂਟਿਆਂ ਨੂੰ ਸਿੰਜਣ ਲਈ, ਵਡਭਾਗੀ ਹਾਂ ਮੈਂ, ਮੈਂ ਜ਼ਰੀਆ ਬਣੀ ਹਾਂ ਪੀਰਾਂ ਫਕੀਰਾਂ ਨੂੰ, ਦੇਸ਼ ਭਗਤਾਂ ਅਤੇ ਦਰਵੇਸ਼ਾਂ ਨੂੰ ਜਨਮ ਦੇਣ ਲਈ, ਜ਼ਰੀਆ ਬਣੀ ਹਾਂ ਪੀਰਾਂ ਫਕੀਰਾਂ ਦੇਸ਼ ਭਗਤਾਂ ਅਤੇ ਦਰਵੇਸ਼ਾਂ ਨੂੰ ਜਨਮ ਦੇਣ ਦਾ, ਰੱਬ ਦੀ ਬਣਾਈ ਕਾਇਨਾਤ ਦਾ ਵਡਮੁੱਲਾ ਮੂਰਤੀ ਹਾਂ ਮੈਂ। ਮਾਣ ਹੁੰਦਾ ਹੈ ਜਦੋਂ ਜੰਮਦੀ ਹਾਂ ਇੱਕ ਧੀ, ਬਹੁਤ ਵੱਡੀ ਗੱਲ ਹੈ ਜੀ, ਮਾਣ ਹੁੰਦਾ ਹੈ ਜਦੋਂ ਜੰਮਦੀ ਹਾਂ ਇੱਕ ਧੀ, ਜੋ ਉਭਰੇਗੀ ਮੇਰਾ ਹੀ ਅਕਸ ਬਣ ਕੇ, ਮੈਂ ਕਰਦੀ ਹਾਂ ਰਜੋਈ ਹੱਥੀਂ ਲਾਇਆ ਬੂਟਿਆਂ ਲਈ, ਮੈਂ ਕਰਦੀ ਹਾਂ ਰਜੋਈ ਹੱਥੀਂ ਲਾਇਆ ਬੂਟਿਆਂ ਲਈ, ਮੈਂ ਮਾਂ ਹਾਂ ਮੈਂ ਮੰਗਣਾ ਨਹੀਂ ਮੈਂ ਦੇਣਾ ਜਾਣਦੀ ਹਾਂ, ਮੈਂ ਮਾਂ ਹਾਂ ਮੈਂ ਮੰਗਣਾ ਨਹੀਂ ਮੈਂ ਦੇਣਾ ਜਾਣਦੀ ਹਾਂ, ਨਿਰਮਲ ਰੀਝ ਹੈ ਮੇਰੀ ਮੇਰੀ ਕੁੱਖ ਨੂੰ ਲਾਜ ਨਾ ਲੱਗੇ, ਮੇਰੀ ਕੁੱਖ ਨੂੰ ਲਾਜ ਨਾ ਲੱਗੇ, ਮੇਰੇ ਜਾਇਆਂ ਨੂੰ ਰੱਬ ਸੁਮੱਤ ਬਖਸ਼ੇ, ਪੁੱਤ ਦੀ ਦਾਤ ਨਾਲ ਧੀ ਦਾ ਦਾਨ ਵੀ ਬਖਸ਼ੇ, ਪੁੱਤ ਦੀ ਦਾਤ ਨਾਲ ਧੀ ਦਾ ਦਾਨ ਵੀ ਬਖਸ਼ੇ, ਮਾਂ ਹਾਂ ਮੈਂ, ਮਾਂ ਹਾਂ ਮੈਂ, ਮੈਨੂੰ ਸਮਝੋ, ਮੇਰੀ ਰੱਗ ਫੜੋ, ਮੇਰੀ ਹੋਂਦ ਬਚਾਓ। ਵਾਹ ਜੀ ਵਾਹ, ਬਹੁਤ ਵੱਡੀ ਅਤੇ ਅਹਿਮ ਵਿਸ਼ੇ ਨੂੰ ਲੈ ਕੇ ਤੁਸੀਂ ਕਵਿਤਾ ਦੀ ਰਚੀ ਆ,
ਔਰ ਇਹਦੇ ਵਿੱਚ ਬਹੁਤ ਅਹਿਮ ਜਿਹੜੀਆਂ ਗੱਲਾਂ ਨੇ ਸਾਡੇ ਦਰਸ਼ਕਾਂ ਤੋਂ ਸਾਂਝੀਆਂ ਕੀਤੀਆਂ ਨੇ ਔਰ ਬਿਲਕੁਲ ਕਈ ਵਿਦਵਾਨਾਂ ਨੇ ਮਾਂ ਨੂੰ ਫੈਮਿਲੀ ਟ੍ਰੀ ਵੀ ਕਿਹਾ ਕਿ ਮਾਂ ਸਦਾ ਹੀ ਇੱਕ ਜੜ੍ਹ ਵਾਂਗ ਇੱਕ ਬੂਟੇ ਵਾਂਗ ਕੰਮ ਕਰਦੀ ਆ, ਫੈਮਿਲੀ ਟ੍ਰੀ ਇੱਕ ਦਰੱਖਤ ਦੀ ਤਰ੍ਹਾਂ, ਔਰ ਜਦੋਂ ਉਹਦੀਆਂ ਕਰੂੰਬਲਾਂ ਫੁੱਟਦੀਆਂ ਨੇ ਅੱਗੇ ਵੱਧਦੀਆਂ ਨੇ ਤਾਂ ਉਹ ਹੋਰ ਖੁਸ਼ ਹੁੰਦੀ ਆ, ਬਾਗ ਬਾਗ ਹੁੰਦੀ ਆ। ਜਿਸ ਵੇਲੇ ਮਾਂ ਝਿੜਕਦੀ ਆ ਨਾ ਤੇ ਸਾਨੂੰ ਉਸ ਵੇਲੇ ਗੁੱਸਾ ਆਉਂਦਾ, ਉਹ ਸਾਡੀ ਹਵਾਨ ਮੱਤ ਹੁੰਦੀ ਆ, ਠੀਕ ਹੈ। ਜਦੋਂ ਅਸੀਂ ਆਪ ਮਾਵਾਂ ਬਣ ਜਾਂਦੇ ਹਾਂ ਨਾ ਤੇ ਉਸ ਵੇਲੇ ਸਾਨੂੰ ਲੱਗਦਾ ਕਿ ਨਹੀਂ, ਮਾਂ ਜੋ ਕਹਿੰਦੀ ਸੀ ਠੀਕ ਕਹਿੰਦੀ ਸੀ, ਜੇਕਰ ਉਹਨੇ ਸਾਨੂੰ ਇੱਦਾਂ ਖਿਚਾਈ ਨਾ ਕੀਤੀ ਹੁੰਦੀ ਨਾ ਤੇ ਅੱਜ ਅਸੀਂ ਇਸ ਮੰਜ਼ਿਲ ਤੇ ਨਾ ਪਹੁੰਚੇ ਹੁੰਦੇ। ਇੱਕ ਮਾਂ ਆ ਜੋ ਆਪਣੀਆਂ ਧੀਆਂ ਨੂੰ ਹੀ ਨਹੀਂ ਆਪਣੇ ਹਰ ਬੱਚੇ ਨੂੰ ਉਹ ਕੁਛ ਬਣਨਾ ਲੋਚਦੀ ਹੈ, ਉਹ ਕੁਛ ਬਣਾਉਣਾ ਲੋਚਦੀ ਹੈ ਜਿੱਥੇ ਤੱਕ ਉਹ ਆਪ ਨਹੀਂ ਪਹੁੰਚ ਸਕੀ, ਪਰ ਉਸਦੀ ਖੁਆਇਸ਼ ਸੀ ਤੇ ਉਹ ਸੋਚਦੀ ਹੈ ਨਹੀਂ ਮੇਰੇ ਬੱਚੇ ਜਿਹੜੇ ਆ ਉਹ ਉਸ ਮੰਜ਼ਿਲ ਤੱਕ ਪਹੁੰਚ ਜਾਣ ਜਿੱਥੇ ਮੈਨੂੰ ਨਾ ਕੋਈ ਯਾਦ ਕਰੇ, ਮੇਰੇ ਬੱਚਿਆਂ ਦੇ ਵਿੱਚੋਂ ਮੈਨੂੰ ਕੋਈ ਯਾਦ ਕਰੇ। ਇੱਕ ਮਾਂ ਦੀ ਖੁਆਇਸ਼ ਹੁੰਦੀ ਹੈ। ਬਿਲਕੁਲ ਜੀ, ਬੜੇ ਪਿਆਰੇ ਦਰਸ਼ਕੋ, ਇਹ ਸੀ ਸਾਡਾ ਪ੍ਰੋਗਰਾਮ ਅੱਜ ਮਾਂ ਦਿਵਸ 'ਤੇ। ਮੈਨੂੰ ਲੱਗਦਾ ਕਿ ਤੁਹਾਨੂੰ ਪ੍ਰੋਗਰਾਮ ਸਾਡਾ ਜ਼ਰੂਰ ਪਸੰਦ ਆਏਗਾ, ਕਿਉਂਕਿ ਮਾਂ ਜਿਹੜੀ ਹੈ ਉਹ ਸਦਾ ਹੀ ਇੱਕ ਐਸਾ ਪਾਤਰ ਆ ਜਿਹੜਾ ਹਰ ਇੱਕ ਦੀ ਜ਼ਿੰਦਗੀ ਵਿੱਚ ਅਹਿਮ ਰੋਲ ਅਦਾ ਕਰਦਾ ਵਾ, ਔਰ ਸਾਡੀ ਦੁਆ ਕਿ ਸੰਸਾਰ ਦੀਆਂ ਜਿਹੜੀਆਂ ਮਾਵਾਂ ਕਰੇ ਅੰਮੜੀ ਲਾਹ ਵਿੱਚ ਅੰਮੜੀ ਅਤੇ ਫਿਰ ਅੰਮੜੀ ਦੀ ਅੰਮੜੀ, ਫਿਰ ਅੰਮੜੀ ਦੀ ਅੰਮੜੀ, ਕਿਉਂਕਿ ਅੰਮੜੀ ਇੱਕ ਇਨਸਾਨ ਦਾ ਜਿਹੜਾ ਸਿਰਜਦੀ ਨਹੀਂ ਉਹਨੂੰ ਸਵਾਰਦੀ ਹੈ, ਵੀ ਉਹਨੂੰ ਚੰਗੇ ਬੁੱਤ ਘਾੜੇ ਨੂੰ ਘੜਦੀ ਵੀ ਆ, ਔਰ ਉਹਨੂੰ ਚੰਗਾ ਇਨਸਾਨ। ਕਿਸੇ ਨੇ ਕਿਹਾ ਕਿ ਇੱਕ ਮਾਂ ਚਾਹੇ ਆਪਣੇ ਬੱਚੇ ਨੂੰ ਰਾਮ ਵੀ ਬਣਾ ਸਕਦੀ ਹੈ ਅਤੇ ਰਾਵਣ ਵੀ ਬਣਾ ਸਕਦੀ ਹੈ। ਦੇਖੋ ਜੀ, ਉਹਦੀ ਹਰ ਝਿੜਕ ਦੇ ਵਿੱਚ ਪਿਆਰ ਹੁੰਦਾ, ਚਾਹੇ ਉਹ ਆਪਣੇ ਬੱਚੇ ਨੂੰ ਮਰ ਜਾਣਿਆ ਕਹਿ ਦੇਵੇ, ਚਾਹੇ ਢਹਿ ਜਾਣਿਆ ਕਹਿ ਦੇਵੇ, ਪਰ ਉਹਦੇ ਵਿੱਚ ਵੀ ਉਹਦਾ ਪਿਆਰ ਹੁੰਦਾ ਤੇ ਬੱਚੇ ਨੂੰ ਗੁੱਸਾ ਵੀ ਨਹੀਂ ਲੱਗਦਾ। ਮਰ ਜਾਣਿਆ ਕਹਿੰਦੀ ਆ, ਮਰ ਜਾਣੀ ਦੇ ਕਹਿੰਦੀ ਆ, ਮਰ ਜਾਣੀ ਦੇ ਆ, ਫਿਰ ਵੀ ਆਪਣੇ ਆਪ ਨੂੰ ਉਹ ਕਹਿੰਦੀ ਹੈ ਮਰ ਜਾਣੀ ਦੇ ਆ, ਤੂੰ ਬੰਦਾ ਬਣ ਜਾ। ਅਤੇ ਪਿਆਰੇ ਦਰਸ਼ਕੋ, ਮੈਨੂੰ ਆਸ ਹੈ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਏਗਾ। ਇਸ ਦੇ ਨਾਲ ਹੀ ਸਾਨੂੰ ਦਿਵਾ ਗਿਆ, ਆਓ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।